पंजाब दे विच होए एससी स्कॉलरशिप घपले नूं लैके हरसिमरत कौर बादल ने पिछले दिन ही थावर चंद गहलोत केंद्रीय मंत्री नूं चिट्ठी लिख के इस मामले की जांच करन दी अपील कीती सी, जिस तों बाद पंजाब दे मुख्यमंत्री कैप्टन अमरिंदर सिंह ने हरसिमरत कौर बादल नूं आख्या सी कि तुहाडा कोई हक नहीं बनता कि पंजाब दे मसलियां बारे तुसीं केंद्र नूं लिखो। हुण हरसिमरत कौर बादल ने पंजाब दे मुख्यमंत्री कैप्टन अमरिंदर सिंह नूं ठोकवां जवाब दिता है। उन्हां दा कहना है कि कैप्टन अमरिंदर सिंह पाकिस्तानियों के कब्जे विच ने। हरसिमरत कौर बादल ने यह भी आख्या कि भावें तुसीं मैनूं किन्नियां मर्जी गालां कढ़ी जाओ पर मैं चुप नहीं बैठांगी अते पंजाब दे एससी विद्यार्थियों दे स्कॉलरशिप दे पैसे नूं उन्हां तक पहुँचा के ही दम लवांगी। किवें हरसिमरत कौर बादल ने कैप्टन अमरिंदर सिंह नूं ठोकवां जवाब दिता है तुसीं खुद ही देख लाओ। कल जदों मैं सेंटर दे सोशल जस्टिस ते वेलफेयर मिनिस्टर नूं चिट्ठी लिखी मांग करदे होए कि जिहड़े साधु सिंह धर्मसोत कैप्टन साहब दे मंत्री जी ने 64 करोड़ रुपए गरीब बच्चों की स्कॉलरशिप का खुरद मुरद करके खा गए ने, जिदे बारे डिपार्टमेंट के सैक्रटरी ने अपने मंत्री के खिलाफ रिटन उन्होंने रिपोर्ट किया है कि किवें मंत्री साहब ने 64 करोड़ रुपए खुरद मुरद ही नहीं किए, लेकिन ए बहुत वड्डी रकम तकरीबन 25 करोड़ रुपए ओहो जे इंस्टीट्यूशनज़ नूं दिते ने जिन्हां दे इंस्टीट्यूशन तो रिकवरी दी ऑलरेडी उन्हां दे उत्ते रिकवरी चल रही सी। सारे डिपार्टमेंट प्रोसीजर्स नूं बाईपास करके, सैकटरी नूं बाईपास करके, अफसरां नूं बाईपास करके सीधे अपने चहते जूनियर अफसर तो जिन्हों सस्पेंड किया गया सी, उन्हों दा रिसोर्स साहब ने बहाल ही नहीं कराया, लेकिन अपने डिपार्टमेंट च लगा के सीधे फाइलां उस तों अगे साइन करके पैसे इहो जिहे इंस्टीट्यूशन नूं दित्तिया जिन्हां तों पहले ही रिकवरी सी गया। बिल्कुल मामला साफ है, जिहड़े चहतियां नूं पैसे दित्ते पहले उहनां तों पैसे फड़े ने ते पैसे खा के केंद्र दे पैसे जिहड़े गरीबां दे वास्ते गरीब बच्चियां वास्ते जिहड़े आए सीगे। अज श्रोमणी अकाली दल दे भाजपा दे समय च 16-17 च जिथे 3.5 लाख बच्चियां नूं गरीब बच्चियां नूं एससी बच्चियां नूं स्कॉलरशिप मिलदे सी, अज 3.5 लाख तो 1.5 लाख तो भी घट बच्चे रह गए ने। 1.80 लाख बच्चों नूं अपनी पढ़ाई छड़नी पई है क्योंकि उन्हां दी स्कॉलरशिप उन्हां नूं नहीं मिली ते उन्हां दे कोल ए सहूलतां नहीं सीगियां जिहदे नाल ओह अगे पढ़ के अपना भविख नूं रोशन कर सकन। कई सारे ओह इंस्टीट्यूशनस जिन्हां दा काम धंधा खत्म हो गया क्योंकि जिहड़े स्कॉलरशिप्स दे राहीं ਉਹ ਇਹਨਾਂ ਬੱਚਿਆਂ ਨੂੰ ਪੜ੍ਹਾਉਂਦੇ ਸੀ ਤੇ ਆਪਣੀ ਇੰਸਟੀਟਿਊਸ਼ਨ ਚਲਾਉਂਦੇ ਸੀ, ਉਹਨਾਂ ਦਾ ਵੀ ਨੁਕਸਾਨ ਹੋਇਆ ਹੈਗਾ। ਤੇ ਕੇਂਦਰ ਵਿੱਚ ਜਿਹੜੀ ਕੇਂਦਰ ਦੀ ਸਰਕਾਰ ਮੋਦੀ ਸਾਹਿਬ ਦੀ ਸੋਚ, ਸਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਸੋਚ, ਜਿਨ੍ਹਾਂ ਨੇ ਮੈਰੀਟੋਰੀਅਸ ਸਕੂਲ ਹੀ ਨਹੀਂ ਬਣਾਏ ਲੇਕਿਨ ਹਰ ਤਰ੍ਹਾਂ ਦੀ ਉਹ ਸਹੂਲਤ ਦਿੱਤੀ ਤਾਂ ਕਿ ਸਾਡੇ ਗਰੀਬ ਵਰਗ ਦੇ ਬੱਚੇ, ਸਾਡੇ ਐਸਸੀ ਬੀਸੀ ਬੱਚੇ ਅੱਗੇ ਵੱਧ ਸਕਣ, ਉਹਨਾਂ ਨੂੰ ਬਰਾਬਰੀ ਦੇ ਮੌਕੇ ਦਿੱਤੇ ਜਾਣ। ਤੇ ਇਹ ਸਰਕਾਰ ਜਿੱਥੇ ਆਪਣੀ ਸਰਕਾਰ ਦੇ ਵੇਲੇ ਤਕਰੀਬਨ 780 ਕਰੋੜ ਰੁਪਏ ਐਸਸੀ ਬੀਸੀ ਸਕਾਲਰਸ਼ਿਪ ਚ ਵੰਡੇ ਜਾਂਦੇ ਸੀ ਤੇ ਅੱਜ ਉਹ ਘਟ ਕੇ 400 ਤਾਈ ਕਿਉਂ ਰਹਿ ਗਏ ਨੇ। ਧਰਮਸੋਤ ਸਾਹਿਬ ਖੁਦ ਕਹਿੰਦੇ ਨੇ ਕਿ ਮੇਰੇ ਕੋਲ 900 ਕਰੋੜ ਪੈਸੇ ਅਜੇ ਬਾਕੀ ਬਚੇ ਹੋਏ ਨੇ, ਇਹ ਕਿਉਂ ਨਹੀਂ ਵੰਡੇ ਜਾ ਰਹੇ ਨੇ? ਕਿਉਂਕਿ ਜਦੋਂ ਤਾਈ ਉਹ ਆਪਣੇ ਚਹਿਤੇ ਇੰਸਟੀਟਿਊਸ਼ਨ ਨੂੰ ਲੈ ਕੇ ਆਪ ਦਾ ਜਿਹੜਾ ਵੀ ਲੈਣ ਦੇਣ ਦਾ ਕੰਮ ਇਹਨਾਂ ਦਾ ਚੱਲਦਾ ਉਹ ਪੂਰਾ ਨਹੀਂ ਹੁੰਦਾ, ਉਨੀ ਦੇਰ ਗਰੀਬਾਂ ਦੇ ਸਕਾਲਰਸ਼ਿਪ ਦੇ ਪੈਸਿਆਂ 'ਚ ਨੱਪ ਕੇ ਬੈਠੇ ਹੋਏ ਨੇ ਤੇ ਸਾਡੇ ਗਰੀਬ ਬੱਚੇ ਆਪਣੀ ਸਿੱਖਿਆ ਤੋਂ ਉਹ ਵਾਂਝਾ ਰਹਿ ਰਹੇ ਨੇ। ਮੈਂ ਗਹਿਲੋਤ ਸਾਹਿਬ ਨੂੰ ਚਿੱਠੀ ਲਿਖ ਕੇ CBI ਦੀ ਇਨਕੁਆਇਰੀ ਮੰਗੀ ਹੈ। ਕੈਪਟਨ ਸਾਹਿਬ ਨੂੰ ਇਸ ਗੱਲ ਦੀ ਬੜੀ ਤਕਲੀਫ ਹੋਈ, ਭਲਾ ਭੁਰਾ ਮੈਨੂੰ ਕਿਹਾ ਕਿ ਮੇਰਾ ਹੱਕ ਨਹੀਂ ਬਣਦਾ। ਸਹੀ ਕੈਪਟਨ ਸਾਹਿਬ, ਫਰਜ਼ ਤਾਂ ਤੁਹਾਡਾ ਬਣਦਾ ਹੈ ਕਿ ਤੁਸੀਂ ਸਾਫ ਟਰਾਂਸਪੇਰੈਂਟ ਇਨਕੁਆਇਰੀ ਕਰੋ ਤੇ ਜਿਹੜੇ ਗਰੀਬਾਂ ਦੇ ਪੈਸੇ ਲੁੱਟ ਰਹੇ ਨੇ ਉਹਨਾਂ ਦੇ ਖਿਲਾਫ ਤੁਸੀਂ ਕਾਰਵਾਈ ਕਰੋ, ਇਹੋ ਜਿਹੇ ਮੰਤਰੀਆਂ ਨੂੰ ਕੱਢ ਬਾਹਰ ਸਿੱਟੋ। ਲੇਕਿਨ ਅਫਸੋਸ, ਪਾਕਿਸਤਾਨੀਆਂ ਦੇ ਕਬਜ਼ੇ ਵਿੱਚ ਜਿੱਥੇ ਤੁਸੀਂ ਆਪਣੇ ਵਿਸ਼ਰਾਮ ਘਰ ਤੋਂ ਹੀ ਨਹੀਂ ਬਾਹਰ ਨਿਕਲ ਰਹੇ, ਕੋਈ ਗਰੀਬ ਤੁਹਾਡੇ ਤਾਈਂ ਪਹੁੰਚ ਕਰਕੇ ਆਪਣੀ ਤਕਲੀਫ ਦੱਸ ਹੀ ਨਹੀਂ ਸਕਦਾ। ਤੇ ਇਨਕੁਆਇਰੀ ਤਾਂ ਤੁਸੀਂ ਤਾਂ ਕਰੋਗੇ ਜੇ ਤੁਸੀਂ CM ਹਾਊਸ 'ਚ ਰਹੋ ਜਾਂ ਤੁਹਾਡਾ ਮੁੱਖ ਜਿਹੜਾ ਦਫ਼ਤਰ ਬਣਦਾ ਹੈ ਸੈਕਰਟੇਰੀਅਟ 'ਚ ਜਾਓ ਜਿੱਥੇ ਤੁਸੀਂ ਇਨਕੁਆਇਰੀਆਂ ਤੁਸੀਂ ਆਰਡਰ ਕਰ ਸਕੋ। ਹਕੀਕਤ ਆ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਵਿਸ਼ਰਾਮ ਘਰ ਤੋਂ ਬਾਹਰ ਨਿਕਲਣ ਦਾ ਨਾ ਸਮਾਂ ਹੈ ਨਾ ਹੀ ਲੋਕਾਂ ਦੀ ਪਰਵਾਹ ਹੈਗੀ। ਹਰੇਕ ਵਾਅਦੇ ਤੋਂ
ਤੁਸੀਂ ਮੁੱਕਰ ਕੇ ਅੱਜ ਆਪਣੇ ਜਿੰਨੇ ਕਰਪਟ ਮੰਤਰੀਆਂ ਨੇ ਇੱਕ ਇੱਕ ਕਰਕੇ ਹਰੇਕ ਨੂੰ ਕਲੀਨ ਚਿੱਟ ਚ ਦੇਣ ਚ ਲੱਗੇ ਹੋਏ ਹੋ, ਭਾਵੇਂ ਉਹ ਬੀਜ ਦਾ ਘੁਟਾਲਾ ਹੋਏ, ਭਾਵੇਂ ਉਹ ਬਿਜਲੀਆਂ ਦਾ ਘੁਟਾਲਾ ਹੋਏ, ਭਾਵੇਂ ਨਿਰਦੋਸ਼ ਲੋਕਾਂ ਦੀ ਜਾਨਾਂ ਦੀ ਹੱਤਿਆ ਜਿਹੜੀ ਇਲੀਗਲ ਸ਼ਰਾਬ ਦਾ ਘੁਟਾਲਾ ਹੈਗਾ, ਜਾਂ ਫਿਰ ਗਰੀਬ ਬੱਚਿਆਂ ਦੀ ਐਸੀ ਸਕਾਲਰਸ਼ਿਪਸ ਦਾ ਘੁਟਾਲਾ ਹੈਗਾ, ਜਿੱਥੇ ਤੁਹਾਡੇ ਆਪਣੇ ਸਕੱਤਰ ਲਿਖ ਕੇ ਦੇ ਰਹੇ ਨੇ ਡਿਪਾਰਟਮੈਂਟ ਦੇ, ਅੱਜ ਤੁਸੀਂ ਇੱਕ ਇੱਕ ਕਰਕੇ ਆਪਦੀ ਕੁਰਸੀ ਚ ਬੈਠਣ ਵਾਸਤੇ ਪਤਾ ਨਹੀਂ ਪਾਕਿਸਤਾਨੀਆਂ ਨੇ ਕੀ ਕਬਜ਼ਾ ਕੀਤਾ ਹੈਗਾ ਕਿ ਇੱਕ ਇੱਕ ਕਰਕੇ ਹਰੇਕ ਨੂੰ ਕਲੀਨ ਚਿੱਟ ਦੇ ਕੇ ਤੁਸੀਂ ਆਪਣੇ ਫਰਜ਼ ਤੋਂ ਬੇਮੁਖ ਹੋ ਰਹੇ ਹੋ। ਤੇ ਜਦ ਮੈਂ ਸਿੱਧੀ ਗੱਲ ਤੁਹਾਡੇ ਤੋਂ ਕਹਿੰਦੀ ਆ, ਤੁਸੀਂ ਮੈਨੂੰ ਗਾਲੀ ਗਲੋਚੇ ਆ ਜਾਂਦੇ ਹੋ, ਜਿੰਨੀ ਮਰਜ਼ੀ ਗਾਲਾਂ ਤੁਸੀਂ ਕੱਢ ਲਓ, ਲੇਕਿਨ ਮੈਂ ਸੱਚ ਬੋਲਾਂਗੀ ਤੇ ਲੜਦੀ ਰਹਾਂਗੀ। ਮਨਰੇਗਾ ਦੇ ਪੈਸੇ ਤੁਹਾਡੇ ਲੋਕਾਂ ਤੁਹਾਡੇ MLA ਖੁਰਦ ਮੁਰਦ ਕਰ ਰਹੇ ਨੇ, ਅੱਜ ਗਰੀਬਾਂ ਦੇ ਸਕਾਲਰਸ਼ਿਪ ਦੇ ਪੈਸੇ ਖੁਰਦ ਮੁਰਦ ਹੋ ਰਹੇ ਨੇ, ਨਜਾਇਜ਼ ਸ਼ਰਾਬ ਦੀ ਫੈਕਟਰੀਆਂ ਦੇ ਨਾਲ ਸਰਕਾਰ ਦਾ ਖਜ਼ਾਨਾ ਖੁਰਦ ਮੁਰਦ ਹੋ ਰਿਹਾ ਹੈਗਾ। ਤੇ ਕੋਵਿਡ ਦੇ ਨਾਲ ਆਪਣੇ ਲੋਕਾਂ ਦਾ ਕੀ ਹਾਲ ਹੋ ਰਿਹਾ ਹੈ, ਜਿਹੜੇ ਕੇਂਦਰ ਨੇ ਪੈਸੇ ਜੇ ਦਿੱਤੇ ਸੀਗੇ, ਜੇ ਕੁਛ ਉਹਨਾਂ ਪੈਸਿਆਂ ਨੂੰ ਸਹੀ ਤਰੀਕੇ ਚ ਲੱਗ ਜਾਂਦਾ, ਅੱਜ ਪਤਾ ਨਹੀਂ ਕਿੰਨੀ ਜਾਨਾਂ ਬਚ ਜਾਂਦੀ। ਅਫਸੋਸ ਕਿ ਸ਼ਾਇਦ ਇਸ ਤੋਂ ਵੱਡਾ ਝੂਠਾ ਤੇ ਨਿਕੰਮਾ ਮੁੱਖ ਮੰਤਰੀ ਪੰਜਾਬ ਦੇ ਇਤਿਹਾਸ ਚ ਕਦੇ ਹੋਇਆ ਹੀ ਨਹੀਂ ਹੋਊਗਾ।